ਮੇਰਾ ਪਿੰਡ ਲੈਲੀ ਹੈ ਤੇ ਮੈਂ ਤੁਹਾਡਾ ਨਾਮ ਕੀ ਤੁਸੀਂ ਮੇਰਾ ਨਾਮ ਕਮਲੇਸ਼ ਆ ਤੇ ਪਿੰਡ ਲੈਲੀ ਤੋਂ ਅਸੀਂ ਆਏ ਆ ਹਾਂਜੀ ਤੁਹਾਡੀ ਕੀ ਗਵਾਹੀ ਆ ਪਾਸਟਰ ਜੀ ਮੇਰੀ ਗਵਾਹੀ ਮੇਰੀ ਤੇ ਮੇਰੀ ਬੇਟੀ ਦੀ ਆ ਤੁਹਾਡੀ ਤੇ ਤੁਹਾਡੀ ਬੇਟੀ ਦੀ ਇਕੱਠਿਆਂ ਦੀ ਗਵਾਹੀ ਹਾਂਜੀ ਅੱਛਾ ਜੀ ਤੇ ਪਾਸਟਰ ਜੀ ਸਾਨੂੰ ਜਣੀ 30 ਤੁਸੀਂ ਲਿਖਿਆ 25 30 ਸਾਲ ਤੋਂ ਦੁਸ਼ਟ ਆਤਮਾ ਸੀ ਹਾਂਜੀ ਪਾਸਟਰ ਜੀ ਤੁਸੀਂ ਲਿਖਿਆ 15 ਚਰਚ ਵਿੱਚ ਇਹ ਕੀ 15 ਹਾਂਜੀ ਪਾਸਟਰ ਪਾਸਟਰ ਜੀ ਦਾ ਸੀ ਨਾ 15 16 ਚਰਚਾਂ ਦੇ ਵਿੱਚ ਘੁੰਮੇ ਅੱਛਾ 15 ਚਰਚਾਂ ਵਿੱਚ ਘੁੰਮੇ ਤੁਸੀਂ ਹਾਂਜੀ ਪਾਸਟਰ ਜੀ ਅੱਧਾ ਪੰਜਾਬੀ ਘੁੰਮ ਛੜਿਆ ਤੁਸੀਂ ਅਸੀਂ ਹੁਸ਼ਿਆਰਪੁਰ ਦੀ ਜਲੰਧਰ ਦੀ ਯਾਨੀ ਕੋਈ ਚਰਚ ਨਹੀਂ ਛੱਡੀ ਹੁਸ਼ਿਆਰਪੁਰ ਦੀ ਜਲੰਧਰ ਦੀ ਹਾਂਜੀ ਕੋਈ ਚਰਚ ਨਹੀਂ ਗੁਰਦਾਸਪੁਰ ਨਹੀਂ ਪਹੁੰਚੇ ਪਹੁੰਚ ਚੱਲੇ ਸੀ ਪਰ ਅਸੀਂ ਇੱਧਰ ਆ ਗਏ ਅੱਛਾ ਅੱਛਾ 15 ਚਰਚ ਤੁਸੀਂ ਘੁੰਮੇ ਹਾਂਜੀ ਤੁਸੀਂ ਲਿਖਿਆ ਤੁਹਾਨੂੰ ਕੋਈ ਫਰਕ ਨਹੀਂ ਪਿਆ ਹਾਂਜੀ ਪਾਸਟਰ ਜੀ ਸਾਨੂੰ ਕੋਈ ਵੀ ਫਰਕ ਨਹੀਂ ਪਿਆ ਤੁਸੀਂ ਲਿਖਿਆ ਕਿ ਬਹੁਤ ਸਾਰੀਆਂ ਦਵਾਈਆਂ ਖਾਧੀਆਂ ਸੀ ਹਾਂਜੀ ਲੱਤਾਂ ਵਿੱਚ ਤੁਹਾਡੇ ਸੋਜ ਰਹਿੰਦੀ ਸੀ ਹਾਂਜੀ ਸਾਹ ਘੁੱਟ ਹੋ ਜਾਂਦਾ ਸੀ ਹਾਂਜੀ ਗਲਤ ਵਿਚਾਰ ਆਉਂਦੇ ਸੀ ਹਾਂਜੀ ਪੂਰੇ ਸਰੀਰ ਤੇ ਨੀਲ ਪੈਂਦੇ ਸੀ ਹਾਂਜੀ ਪਾਸਟਰ ਜੀ ਅੱਛਾ ਫਿਰ ਕੀ ਹੋਇਆ ਪਾਸਟਰ ਜੀ ਜਿਸ ਦਿਨ ਸਾਨੂੰ ਇਸ ਚਰਚ ਬਾਰੇ ਪਤਾ ਲੱਗਾ ਅਸੀਂ 13 ਅਪ੍ਰੈਲ ਨੂੰ ਮੈਂ ਇੱਥੇ ਇਕੱਲੀ ਆਈ ਸੀ ਪਹਿਲੇ ਦਿਨ ਅੱਛਾ ਤੇ ਪਾਸਟਰ ਜੀ ਜਦੋਂ ਮੈਂ ਤੁਹਾਨੂੰ ਸ਼ੁੱਕਰਵਾਰ ਦੀ ਇੱਥੇ ਮੀਟਿੰਗ ਸੀ ਤੇ ਮੈਂ ਸ਼ੁੱਕਰਵਾਰ ਰਾਤ ਇੱਥੇ ਰਹੀ ਫਿਰ ਮੈਂ ਮਾਰਨਿੰਗ ਨੂੰ ਤੁਹਾਨੂੰ ਮਿਲੀ ਸੀ ਉੱਪਰ ਤੇ ਮੈਨੂੰ ਤੁਸੀਂ ਪਾਸਟਰ ਜੀ ਪਹਿਲੀ ਵਾਰ ਇਹ ਗੱਲ ਕਹੀ ਸੀ ਕਿ ਸਿਸਟਰ ਤੁਹਾਡਾ ਇਹ ਆਖਰੀ ਸਟੇਸ਼ਨ ਆ ਤੇ ਤੁਸੀਂ ਬਹੁਤ ਜ਼ਿਆਦਾ ਚਰਚਾ ਵਿੱਚ ਘੁੰਮ ਲਿਆ ਜੋ ਦਾ ਤਾੜੀ ਮਾਰੋ ਯਿਸੂ ਮਸੀਹ ਦੀ ਇਹ ਬੜੀ ਔਖੀ ਗੱਲ ਹੈ ਆਖਰੀ ਸਟੇਸ਼ਨ ਸਟੇਸ਼ਨ ਆਖਰੀ ਬਣਾਉਣਾ ਬੜਾ ਔਖਾ ਸੱਚੀ ਤਾਂ ਆਖਰੀ ਸਟੇਸ਼ਨ ਹਾਂਜੀ ਪਾਸਟਰ ਜੀ ਅਸੀਂ ਉਸ ਦਿਨ ਤੋਂ ਬਸ ਮਨ 'ਚ ਇਹ ਹੀ ਆ ਪੱਕਾ ਵੀ ਹੁਣ ਸਾਡਾ ਆਖਰੀ ਸਟੇਸ਼ਨ ਇਹ ਹੀ ਆ ਮਰਨਾ ਵੀ ਇੱਥੇ ਹੀ ਆ ਤੇ ਜਿੰਨਾ ਚਿਰ ਜਿੰਦੇ ਉਦੋਂ ਵੀ ਇੱਥੇ ਹੀ ਆ ਔਰ ਤੁਸੀਂ ਜਦ ਚਰਚ ਆਏ ਤੁਹਾਡਾ ਫਿਰ ਜਦੋਂ ਤੁਸੀਂ ਵਿਸ਼ਵਾਸ ਕਰ ਲਿਆ ਕਿ ਹੁਣ ਨਹੀਂ ਘੁੰਮਣਾ ਹਾਂਜੀ ਪਾਸਟਰ ਹੁਣ ਲਾਸਟ ਸਟੇਸ਼ਨ ਆ ਹਾਂਜੀ ਫਿਰ ਪਰਮੇਸ਼ਰ ਨੇ ਤੁਹਾਨੂੰ ਆਜ਼ਾਦ ਕੀਤਾ ਹਾਂਜੀ ਪਾਸਟਰ ਜੀ ਹੁਣ ਤੁਸੀਂ ਪੂਰੀ ਤਰ੍ਹਾਂ ਆਜ਼ਾਦ ਆ ਹਾਂਜੀ ਹੁਣ ਪਾਸਟਰ ਜੀ ਮੈਂ ਬਿਲਕੁਲ ਠੀਕ ਆ ਤੁਸੀਂ ਲਿਖਿਆ ਤੁਹਾਡੀ ਬੇਟੀ ਵੀ ਨਾਲ ਬੇਟੀ ਦਾ ਕੀ ਚੱਕਰ ਸੀ ਬੇਟੀ ਦਾ ਪਾਸਟਰ ਜੀ ਇਸ ਤਰ੍ਹਾਂ ਸੀ ਜਿੱਦਾਂ ਅਸੀਂ ਹੋਰ ਕਿਸੇ ਚਰਚਾ ਵਿੱਚ ਜਾਂਦੇ ਸੀ ਇਹਨਾਂ ਦਾ ਰਾਤ ਨੂੰ ਜਿੱਦਾਂ ਉਹਨਾਂ ਦੇ ਬੰਦਗੀ ਰੱਖਦੇ ਸੀ ਤੇ ਫਿਰ ਸਾਨੂੰ ਇਹ ਪੂਰੀ ਫੈਮਿਲੀ ਨੂੰ ਸੱਦ ਲੈਂਦੇ ਸੀ ਅੱਛਾ ਤੇ ਜਦੋਂ ਫਿਰ ਦੁਸ਼ਟ ਆਤਮਾ ਜਿੱਦਾਂ ਜ਼ਾਹਰ ਹੁੰਦੀ ਸੀ ਤਾਂ ਮੇਰੇ ਵਿੱਚੋਂ ਨਿਕਲ ਕੇ ਦੁਸ਼ਟ ਆਤਮਾ ਮੇਰੀ ਜਿਹੜੀ ਬੇਟੀ ਵਿੱਚ ਚਲ ਜਾਂਦੀ ਸੀਗੀ ਅੱਛਾ ਜੀ ਮੈਂ ਖੇਲਦੀ ਰਹਿੰਦੀ ਸੀ ਪਹਿਲਾਂ ਫਿਰ ਜੇ ਮੈਂ ਥੋੜਾ ਠੀਕ ਹੋਣਾ ਇਹਨੇ ਖੇਲਣ ਲੱਗ ਪੈਣਾ ਜਾਨੀ ਸਾਡੀ ਬਹੁਤ ਹਾਲਤ ਬੁਰੀ ਕੀਤੀ ਉਹਨਾਂ ਨੇ ਵੀ ਉਹਦੀ ਚਪੇੜਾ ਵੀ ਮਾਰ ਦੇ ਰਹੇ ਸਾਡੇ ਵਾਲ ਵੀ ਪੱਟੇ ਉਹਨਾਂ ਨੇ ਬਹੁਤ ਜਾਨੀ ਅਸੀਂ ਚਲੋ ਕੋਈ ਨਹੀਂ ਮਾਫ ਕਰ ਦੋ ਉਹਨਾਂ ਨੂੰ ਤੇ ਪਰ ਅਸੀਂ ਜਾਨੀ ਕਿ ਜਾਂਦੇ ਰਹੇ ਜਦੋਂ ਫਿਰ ਸਾਨੂੰ ਨਹੀਂ ਆਰਾਮ ਨਹੀਂ ਮਿਲਦਾ ਫਿਰ ਅਸੀਂ ਹਟ ਜਾਂਦੇ ਸੀਗੇ ਉੱਥੋਂ ਪਰ ਅਸੀਂ ਪ੍ਰਭੂ ਯਿਸੂ ਮਸੀਹ ਦਾ ਪਿੱਛਾ ਨਹੀਂ ਛੱਡਿਆ ਅਸੀਂ ਜਾਨੀ ਕਿ ਸਾਨੂੰ ਜਾਨੀ ਮੇਰੇ ਮੰਮੀ ਹੁਣੀ ਵੀ ਇਹੀ ਕਹਿੰਦੇ ਹੁੰਦੇ ਸੀ ਮੈਨੂੰ ਕੋਈ ਕਹਿੰਦੇ ਆ ਤੁਸੀਂ ਬਾਬਾ ਆਪਣਾ ਭਾਗ ਸਿੰਘ ਦੇ ਉੱਥੇ ਲੈ ਜਾਓ ਆਪਣੀ ਕੁੜੀ ਨੂੰ ਉੱਥੇ ਇਹਨੇ ਬਿਲਕੁਲ ਠੀਕ ਹੋ ਜਾਣਾ ਕਿਉਂਕਿ ਮੇਰੀ ਹਾਲਤ ਹੀ ਬਹੁਤ ਹੁਣ ਤੁਹਾਡੀ ਬੇਟੀ ਬਿਲਕੁਲ ਠੀਕ ਆ ਹਾਂਜੀ ਇਹ ਬਿਲਕੁਲ ਕੋਈ ਪ੍ਰੋਬਲਮ ਨਹੀਂ ਆ ਕੋਈ ਪਹਿਲਾਂ ਵਾਲੀ ਤੁਹਾਡੇ ਅੰਦਰ ਵੀ ਕੋਈ ਪ੍ਰੋਬਲਮ ਨਹੀਂ ਬੇਟੀ ਦੇ ਅੰਦਰ ਕੋਈ ਪ੍ਰੋਬਲਮ ਨਹੀਂ ਤੁਸੀਂ ਬਿਲਕੁਲ ਠੀਕ ਆ ਹਾਂਜੀ ਪਾਸਟਰ ਜੀ ਜੋ ਦਾ ਤਾੜੀ ਮਾਰੋ ਯਿਸੂ ਮਸੀਹ ਦੀ ਜ਼ੋਰਦਾਰ ਆਜ਼ਾਦ ਤੁਹਾਨੂੰ ਕਿੰਨੇ ਕਰਨਾ ਪਰਮੇਸ਼ਰ ਦੇ ਆਤਮਾ ਨੇ ਕਿਉਂਕਿ ਬਾਈਬਲ 'ਚ ਲਿਖਿਆ ਜਿੱਥੇ ਪਰਮੇਸ਼ਰ ਦਾ ਆਤਮਾ ਉੱਥੇ ਛੁਟਕਾਰਾ ਆ ਜਦੋਂ ਪਵਿੱਤਰ ਆਤਮਾ ਦੀ ਹਜ਼ੂਰੀ ਆਏਗੀ ਔਰ ਤੁਸੀਂ ਛੁਟਕਾਰਾ ਪਾਓਗੇ ਕੋਈ ਵੀ ਪਾਸਟਰ ਤੁਹਾਨੂੰ ਆਜ਼ਾਦ ਨਹੀਂ ਕਰ ਸਕਦਾ ਉਹਦੀ ਪ੍ਰਾਰਥਨਾ ਤੁਹਾਨੂੰ ਆਜ਼ਾਦ ਨਹੀਂ ਕਰ ਸਕਦੀ ਸਿਰਫ ਪਵਿੱਤਰ ਆਤਮਾ ਤੁਹਾਨੂੰ ਆਜ਼ਾਦ ਕਰ ਸਕਦਾ ਜੇ ਉਸ ਪਾਸਟਰ ਦਾ ਰਿਲੇਸ਼ਨਸ਼ਿਪ ਪਵਿੱਤਰ ਆਤਮਾ ਦੇ ਨਾਲ ਹੈਗਾ ਤੇ ਜਦੋਂ ਖੜਾ ਹੋਏਗਾ ਪਵਿੱਤਰ ਆਤਮਾ ਕੰਮ ਕਰੇਗਾ ਫਿਰ ਛੁਟਕਾਰਾ ਹੋਏਗਾ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ ਮੈਂ ਕਿਹਾ ਛੁਟਕਾਰਾ ਹੋਏਗਾ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ ਤੁਸੀਂ ਬਿਲਕੁਲ ਠੀਕ ਆ ਹੁਣ ਕੋਈ ਪ੍ਰੋਬਲਮ ਨਹੀਂ ਕੋਈ ਦੁਸ਼ਟ ਆਤਮਾ ਦੀ ਪ੍ਰੋਬਲਮ ਹਾਂਜੀ ਹੁਣ ਪਾਸਟਰ ਜੀ ਬਿਲਕੁਲ ਸਾਹ ਨਹੀਂ ਘੁੱਟ ਹੁੰਦਾ ਨਹੀਂ ਤਾਂ ਪੱਖੇ ਦੇ ਮੋਹਰੇ ਵੀ ਖੜੀ ਹੋ ਜਾਂਦੀ ਤੇ ਸਾਹ ਦੁਸ਼ਟ ਆਤਮਾ ਬਹੁਤ ਘੁੱਟਦੀ ਸੀ ਪ੍ਰਾਰਥਨਾ ਵੇਲੇ ਤਾਂ ਬਹੁਤ ਜ਼ਿਆਦਾ ਮੈਨੂੰ ਪਰੇਸ਼ਾਨ ਕਰਦੀ ਸੀ ਹੁਣ ਨਹੀਂ ਕਰਦੀ ਹੈਗੀ ਹੁਣ ਬਿਲਕੁਲ ਪ੍ਰਾਰਥਨਾ ਵੀ ਹੋ ਜਾਂਦੀ ਮੇਰੇ ਕੋਲੋਂ ਜੋ ਦਾ ਤਾੜੀ ਮਾਰੋ ਯਿਸੂ ਮਸੀਹ ਜ਼ੋਰਦਾਰ ਜ਼ੋਰਦਾਰ